أعوذ بالله من الشيطان الرجيم. بسم الله الرحمن الرحيم. الحمد لله رب العالمين، الصلاة والسلام على سيد مدبیر سڈیندا اے. بسم اللہ کر میں کوں آمد ویر سڈیندا اے. ربائی شروع کیتی میں کوں آمد ویر سڈیندا اے تے ہاتوں دا شہر میں جنا آیا اے پھیرن دی او شیر ببر نرمیا جندے قبضے ملک الموت رانے او حیدر صفدر میا. علی سردار زمانے دا علی جشن پاک شہزادے قاسم دی آمد دن ہے، لیکن پورے سال کی محنت ہوتی ہے. منو اج بھی یاد ہے ساڈے بزرگ چوہدری طفیل حسین مولا نے دے درجات بلند کرے. یہ جنتی لوگ نے جشن سی 13 رجب آخر تے میرے استاد محترم سید غلام عباس وہ قصیدہ پڑھدیاں پڑھدیاں چوہدری طفیل آکھیا غلام عباس کہڑے جشن نے بند پڑھ. اج بھی مجھے یاد ہے شعرہ بند پڑھیا تے پتہ انج لگا امام حسین علیہ السلام دا سونا پتر علی اکبر ہونے دی دولت ہے. بسم اللہ کراں علی علی سردار زمانے دا اے دنیا دی کوئی نہیں وچ نور دیکھا کملا دینا اے دانش مندی کوئی نہیں تے کوئی سامنے
ਤੇ ਮੇਰਾ ਵੀਰ ਪਾਬੰਦੀ ਕੋਈ ਨਹੀਂ ਯਮਨੀ ਪੀਰ ਅਲੀ ਜਦੇ ਬਾਦ ਬੁਲੰਦੀ ਕੋਈ ਨਹੀਂ ਬਿਸਮਿਲਲਾ ਕਰਾਂ ਇੱਕ ਗੋਰ ਬਾਈ ਵਿੱਚ ਜਗ ਦੁਨੀਆ ਕਸਮ ਖੁਦਾ ਦੀ ਜੰਗ ਦੇ ਫਨ ਵਿੱਚ ਫਨਕਾਰ ਅਲੀ ਜਿਹਾ ਕੋਈ ਤੇ ਮੈਂ ਮਾਰੀ ਤੀਰ ਜ਼ਮਾਨੇ ਤੇ ਚੌਦਾਰ ਅਲੀ ਜਿਹਾ ਕੋਈ ਨਹੀਂ ਤੂੰ ਮਨ ਨਾ ਮਲ ਆਪਣੀ ਕਿਸਮਤ ਸਰਦਾਰ ਅਲੀ ਦਿਆ ਕੋਈ ਨਹੀਂ ਮਜਲਸ ਪਾਕ ਚ ਆ ਕੇ ਪਵੀਏ ਤੇ ਉਹ ਟਾਈਮ ਜ਼ਿੰਦਗੀ ਵਿੱਚ ਨਹੀਂ ਹੁੰਦਾ ਬਾਬਾ ਜ਼ਾਕਰ ਸ਼ਾਹ ਨੂੰ ਮੇਰੀ ਇਲਤਜਾ ਹੈ ਜਿਹੜੇ ਬੰਦੇ ਉੱਤੇ ਬੈਠੇ ਨੇ ਮਿਹਰਬਾਨੀ ਕਰਕੇ ਉਹਨਾਂ ਨੂੰ ਥੱਲੇ ਟੋਰ ਛੱਡੋ ਅਤੇ ਤੁਸੀਂ ਵੀ ਆ ਗਏ ਅੱਜ ਤੁਸੀਂ ਵੀ ਮਜਲਸ ਸੁਣੋ ਹਾਜੀ ਸਾਹਿਬ ਨੂੰ ਤਾਂ ਟੋਰੋ ਅਤੇ ਤੁਸੀਂ ਭਾਵੇਂ ਆਵੇ ਉਹ ਤਾਂ ਭਾਵੇਂ ਨਾ ਆਵੇ ਇੱਕ ਮਿਲ ਕੇ ਨਾਰਾ ਸੁਣਾਓ ਦੇ ਨਾਮ ਜਿਸ ਵਿੱਚ ਥੋੜ੍ਹੇ ਵੀ ਫਿਰ ਇਕੱਠੇ ਹੋਣਾ ਚਾਹੀਦਾ ਅਲੀ ਕੋ ਕੌਣ ਜਾਣਦਾ ਜਾਣੇਗਾ ਅਲੀ ਕੋ ਕੌਣ ਜਾਣੇਗਾ ਕਹਾਂ ਇਹ ਫੈਸਲਾ ਹੋਗਾ ਅਲੀ ਕੋ ਅਲੀ ਅਲੀ ਕੋਈ ਪਤਾ ਹੋਗਾ ਨਮਾਜ਼ ਆਏ ਅਲੀ ਤੋ ਕਹਿਤੇ ਹੋ ਨਮਾਜ਼ ਬਾਤਲ ਅਲੀ ਕਾਬੇ ਮੈਂ ਆਏ ਬਤਾ ਕਾਬੇ ਕਾ ਕਿਆ ਹੋਗਾ ਕਿਉਂ ਮੇਰੇ ਤੋਂ ਬਾਅਦ ਮੁਲਕ ਦਾ ਬਹੁਤ ਬੜਾ ਇੱਕ ਨਾਮ ਬਾਬਾ ਸੈਦ ਕਮਰ ਸ਼ਾਹ ਤਸ਼ਰੀਫ ਫਰਮਾਨ ਅਤੇ ਮੇਰਾ ਦਿਲ ਚਾਹੁੰਦਾ ਨਾ ਚਾਰ ਜੀ ਆ ਜਾਣ ਅਤੇ ਫਿਰ ਉਹਨੂੰ ਟਾਈਮ ਦੇਣ ਕਿਉਂ ਚੁੱਪਦੀਆਂ ਕਰਨਾ ਅਜਬ ਇਸ਼ਾਰੇ ਅਜ਼ਮੈਸ਼ ਅਲੀ ਦੀ ਕਰਨ ਗਏ ਬਦਬਖਤਾਂ ਦਾ ਸਰਦਾਰ ਤੇ ਜਿਹੜਾ ਰਜਦੇ ਪਰਜਦੇ ਹਾਲ ਦੱਸੇ ਉਹਦਾ ਤੈਅ ਕੀਤਾ ਇਨਕਾਰੇ ਜਿਹੜਾ ਬੋਲਦੇ ਅਲੀ ਲਾਨਤ ਦਾ ਹੱਕਦਾਰੇ ਕਸੀਦਾ ਬੜਾ ਸੋਹਣਾ ਤੁਸੀਂ ਸੁਣਿਆ ਇਮਾਮ ਹੁਸੈਨ ਅਲੈਹਿਸਲਾਮ ਬਾਦਸ਼ਾਹ ਦੀ ਸ਼ਾਨ ਦਾ
आ तू भी मांग ले तरे शब्बीर से शफा, हिकमत मेरे हुसैन की वसी वरीद है। इतना बड़ा हकीम है दारा का लाडला, फुतरस मेरे हुसैन का पहला मरीज है। माथर लखनवी बीमार हो गया, उदे लगदे आख्या वो पता करिए माथर का क्या हाल है। टुरे माथर क्या हाल है, आधा डॉक्टर हकीमा ने ला इलाज कर छोड़िया। मायूस नहीं होया, हैरान नहीं होया, परेशान नहीं होया, मुतमिन बैठे लगते वापस तुरे। दो चार दस दिन के बाद आते ने पता करिए क्या हाल है। टुरे क्या डिठा, बिल्कुल तंदुरुस्त कुर्सी पर बैठे। माथर क्या हाल आई, आता बिल्कुल तंदुरुस्त। किस डॉक्टर का इलाज किया, उन्होंने पासे वे क्या असर दवा नहीं करती बड़े तबीबों की, असर दवा नहीं करती बड़े तबीबों की। मरीज मर्द मरीज जब मर्द में लग जा जवाब होता है, तासीर ऐसी है लफ्ज़े हुसैन ने माथर जो बार बार जबे से दियाब होता है। हुसैन एडा वड्डा करीम है, एडा वड्डा लाजपाल है, जिदा कोई नहीं उदा हुसैन है। एडे वे करीम ने, एडे वे लाजपाल ने, इन्हें दरवाजे से जोड़ा आवे उन्होंने छोलियाँ फर के देते। कसीदा इमाम हुसैन अलैहि सलाम बादशाह दी शान दा, एक मिलकर शुरुआत पढ़ो सारे। जदा कोई नहीं होता दाता हुसैन, जदा कोई नहीं होता ओ दाता हुसैन, जदा कोई नहीं होता ओ दाता हुसैन, अल्लाह दे वांगू हर जा हुसैन। फरदेसानी दे तवज्जो, ओ जंदा कोई नहीं होता दाता हुसैन, जंदा कोई नहीं होता दाता हुसैन, अल्लाह दे वांगू हर जा हुसैन। ओंदी बादशाह ते तक कोई नहीं पौंदी, ओंदी बादशाह ते ओ तक कोई नहीं पौंदी, जंदे दिल च अंदर बसदा हुसैन। इंज नहीं मिल के नारा सुनाओ के थके आ नारा। फिक्र आखना जाना बड़ी तवज्जो, ओ नबिया दे शादा ए नालमीन, नबिया दे शादा ए नालमीन, बे दिल दे दिल दाए दिल नशीने, तख्ती नसीबा दी नित कोल सड़के, तख्ती नसीबा दी ओ नित कोल सड़के, जिमें आप जावे ओ लिखदा हुसैन। जाकर दी साई कढ़ाया करो, जेड़ा कल्ला जाकर होवे ना उसकी साई कढ़ानी चाहिए। एक और फिक्र आखना चाहना, किवें जोड़ियो वे तेरा ते मेरा, किवें जोड़ियो वे तेरा ते मेरा, तू झूठ सजदा ओ कीता नहीं नखेड़ा, ए अपने अपने नसीबा दी गल है, अपने अपने नसीबा दी गल है, तेरा यदि दे ओ साडा हुसैन। जियो वसदे रहो। लो जी भाई आरफ जी कसीदा
ਮੌਲਾ ਇਮਾਮ ਜ਼ਮਾਨਾ ਦੀ ਆਮਦ ਦਾ। ਬੜੇ ਬੜੇ ਸੁਰੀਲੇ ਬੰਦੇ ਅੱਗੇ ਬੈਠੇ ਹਨ। ਅਲੀ ਦੇ ਮੰਨਣ ਵਾਲਾ, ਹੁਸੈਨ ਬਾਦਸ਼ਾਹ ਦੇ ਮੰਨਣ ਵਾਲਾ ਬਸੂਰਾ ਹੋ ਹੀ ਨਹੀਂ ਸਕਦਾ। ਬਸੂਰੇ ਹੋਣ ਮੁਨਕਰ, ਅੱਲਾ ਕਰਕੇ ਬਸੂਰੇ ਬੰਦੇ ਕੋਲ ਕਬਰ ਵੀ ਨਾ ਹੋਵੇ। ਇਮਾਮ ਹੁਸੈਨ ਬਾਦਸ਼ਾਹ ਦਾ ਜਿਹੜਾ ਮੰਨਣੇ ਵਾਲਾ ਨਾ, ਉਹਦਾ ਸੀਨਾ ਬੜਾ ਸੁਰੀਲਾ ਹੁੰਦਾ। ਮੌਲਾ ਤੁਮਾਰੀ ਦੀਦ ਕੋ, ਸਾਨੀ ਦੇ ਤਵਜੋ ਮਾਲਾ ਤੁਮਾਰੀ ਦੀਦ ਕੋ ਦਿਲ ਮੇਰਾ ਬੇਕਰਾਰ ਹੈ, ਜੋ ਤੁਮੀ ਕੇ ਜਾਂਦਿਆ ਤੇਰਾ ਸੋਦੀ ਤੁਹਾਡਾ ਬੜਾ ਸੁਰੀਲਾ। ਤੇ ਤੁਹਾਡੀਆਂ ਦੁਆਵਾਂ ਨਾਲ ਇਹਨੇ ਅੱਛਾ ਜ਼ਾਕਰ ਬਣਨਾ। ਫਿਕਰ ਆਖਣਾ ਚਾਹੁੰਦਾ ਬੜੀ ਤਵਜੋ, ਸਾਰਾ ਜਹਾਂ ਹੈ ਮੁਨਤਜ਼ਰ ਦੇਖ ਕੇ ਤੁਮਾਰਾ ਰਾਸਤਾ, ਮੁਸ਼ਕਲ ਬੜੀ ਹੈ ਬਿਨਾ ਮੁਸ਼ਕਲ ਕੁਸ਼ਾ ਕਵਾਸਤਾ, ਰਹੂੰ ਮੈਂ ਤੇਰੇ ਸਾਕੀਆ, ਸਭ ਕੁਛ ਮੇਰਾ ਨਿਸਾਰ ਹੈ। ਆਪਣੇ ਬੰਦੇ ਦੀ ਵਾਰੀ 'ਤੇ ਕੈਮਰੇ ਵਾਲਾ ਵੀ ਜਿਹੜਾ ਉਹ ਨੱਸ ਜਾਂਦਾ, ਸਾਊਂਡ ਵਾਲਾ ਵੀ ਨੱਸ ਜਾਂਦਾ। ਤਾਂ ਜ਼ਿਕਰ ਮੌਲਾ ਇਮਾਮ ਹੁਸੈਨ ਅਲੈਹਿਸ ਸਲਾਮ ਦਾ ਹਰ ਕੋਈ ਕਰਦਾ ਹੈ। ਉਹ ਜਿਹੜੇ ਨਸ਼ਾਰੀ ਗੁਜਰਾਂ ਵਾਲੇ ਬਾਦਸ਼ਾਹ ਹਸਨੈਨ ਸ਼ਾਰੀ, ਉਹਨਾਂ ਨਾਲ ਅਕਸਰ ਮੇਰੀ ਲੜਾਈ ਹੁੰਦੀ ਰਹਿੰਦੀ ਹੈ। ਉਹ ਪਤਾ ਨਹੀਂ ਕਿਸੇ ਦੇ ਆਖੇ ਲੱਗ ਕੇ, ਅਕਸਰ ਜਿਸ ਵੇਲੇ ਮੈਂ ਖਲੋਵਾਂ ਬਾਹਰ ਖਲੋਵਾਂ ਇੱਥੇ ਖਲੋਵਾਂ, ਉਹ ਟੁੱਟ ਜਾਂਦੇ ਨੇ। ਅਗਲੇ ਦਿਹਾੜੇ ਮੈਨੂੰ ਆਉਂਦੇ ਨੇ, ਅੱਜ ਲੜਿਓ ਨਾ। ਹਾਂ ਨਹੀਂ, ਜਿਹੜਾ 40,000 ਲੈਂਦਾ ਉਹਦੀ ਬਾਰੇ ਨਹੀਂ ਜਾਂਦੇ। ਹਾਂ ਇੱਕ ਸਲਵਾਤ ਪੜ੍ਹ ਲਓ ਇਮਾਮ ਸਾਹਿਬ। ਮੇਰੇ ਆਖੇ ਤਾਂ ਮੇਰਾ ਪੁੱਫੀ ਦਾ ਪੁੱਤਰ ਹੀ ਨਹੀਂ ਨਾ ਆਇਆ, ਜੀ ਸਾਹਿਬ ਨਹੀਂ ਆਇਆ, ਤਾਂ ਮੈਂ ਹੋਰ ਕਿਸੇ ਨੂੰ ਕੀ ਆਖਾਂ ਨਾ। ਮੈਨੂੰ ਲੋੜ ਹੀ ਕੋਈ ਨਹੀਂ। ਤੁਸੀਂ ਸਲਵਾਤ ਪੜ੍ਹੋ ਇਮਾਮ ਹੁਸੈਨ ਬਾਦਸ਼ਾਹ ਦਾ। ਕਸੀਦਾ ਤੁਹਾਡਾ ਸੁਣਿਆ ਸੁਣਾਇਆ, ਕੋਈ ਐਸੀ ਗੱਲ, ਕੋਈ ਜ਼ਿਕਰ ਫਜ਼ਾਇਲ ਜਿਹੜਾ ਤੁਹਾਨੂੰ ਯਾਦ ਨਹੀਂ, ਜ਼ਾਕਰ ਖਲੋਵੇ ਅਤੇ ਉਹ ਸ਼ੁਰੂ ਕਰੇ, ਤੁਹਾਨੂੰ ਪਤਾ ਲੱਗ ਜਾਂਦਾ ਜ਼ਾਕਰ ਨੇ ਹੋਣਾ ਪੜ੍ਹਨਾ। ਕਸੀਦਾ ਬਾਬਾ ਜੀ, ਤਰਦ ਵੀ ਬੜੀ ਔਖੀ ਹੈ, ਅਤੇ ਇੱਕ ਸ਼ੇਰ ਮੈਂ ਪੜ੍ਹਨਾ ਅਤੇ ਉਸ ਤੋਂ ਬਾਅਦ ਚੰਦ ਮਿੰਟ ਜ਼ਿਕਰ ਮੈਂ ਸਾਹਿਬ, ਇੱਕ ਬੁਲੰਦ ਆਵਾਜ਼ ਨਾਲ ਸਾਰੇ ਸਲਵਾਤ ਪੜ੍ਹੋ। ਅੱਖ ਵੇਲੇ ਮੌਲਾ ਅਲੀ
مدد کریں دا ਜਾਕਰ ਨੂੰ ਜਿਸ ਵੇਲੇ ਆਪੂ ਮਜ਼ਾ ਆਵੇ ਨਾ ਫਿਰ ਮਜਮੇ ਨੂੰ ਮਜ਼ਾ ਆਉਂਦਾ ਮੈਨੂੰ ਆਉਂਦਾ ਪਿਆ ਕਿਵੇਂ ਮਾਲਾ ਮਾਲਾ ਤੁਹਾਨੂੰ ਕੀ ਆਉਂਦਾ ਪਿਆ ਮਜ਼ਾ ਔਖੇ ਵੇਲੇ ਮਾਲਾ ਮਾਲਾ ਔਖੇ ਵੇਲੇ ਮੌਲਾ ਅਲੀ ਮਦਦ ਕਰਦਾ ਨਬੀਆਂ ਦੀਆਂ ਮੁਸ਼ਕਿਲਾਂ ਨਬੀਆਂ ਦੀਆਂ ਮੁਸ਼ਕਿਲਾਂ ਨਬੀਆਂ ਇਸ ਖੁਸ਼ੀ ਦੇ ਸਦਕੇ ਮੌਲਾ ਇਮਾਮ ਹੁਸੈਨ ਅਲੈਹਿ ਸਲਾਮ ਹਾਜੀ ਸਾਹਿਬ ਦੀ ਜ਼ਿੰਦਗੀ ਦਰਾਜ਼ ਫਰਮਾਏ, ਇਹਨਾਂ ਦਾ ਸਾਇਆ ਸਾਡੇ 'ਤੇ ਕਾਇਮ ਹੋ ਤਹਿਮ ਰਹੇ। ਨਬੀਆਂ ਦੀਆਂ ਮਿਲ ਕੇ ਨਾਰਾ ਸੁਣਾਓ ਸਦਕੇ ਜਾਣ ਬਹੁ ਔਖੇ ਸਫ਼ਰ ਸਜਾਦ ਕੀਤੇ ਜਿਹੜੇ ਰੋਣ ਵਾਸਤੇ ਆਏ ਬਹੁ ਔਖੇ ਸਫ਼ਰ ਸਜਾਦ ਕੀਤੇ ਤੇ ਅਕਬਰ ਦੇ ਕਾਤਲ ਨਾਲੇ ਫੱਟ ਜਿਗਰ ਗਿਆ ਜੱਡਾਂ ਪੁੱਫੀਆਂ ਨੇ ਕੀਤਾ ਚਾਦਰਾਂ ਕਾਣ ਸਵਾਲੇ ਤੇ ਡਿੱਟੀਆਂ ਗੈਰਤ ਦਾ ਉੱਟੀ ਆਬਦ ਫੇਣ ਸਵਾਦੇ ਮੈਂ ਸਦਕੇ ਜਾ ਜਿਹੜੇ ਰੋ ਪਏ ਹੋ ਤੁਹਾਡੇ ਰੋਣ ਵਾਸਤੇ ਕੁਰਬਾਨ ਕਰਨਾ ਚਾਹੁੰਦਾ ਜੈ ਬੀਬੀ ਦੇ ਚਿਹਰੇ ਦਾ ਤੇ ਹਾਵਾ ਕਬਸਰਾ ਫੁਕਰਾਂ ਨੇ ਦਰਬਾਰ ਦੇ ਵਿੱਚ ਖੜੀ ਰਹੀ ਹੈ ਸਰ ਉਰੀਆਂ ਨੇ ਤੇ ਮਲਊਨ ਸ਼ਰਾਬ
ਟੇਕੀ ਤਾਈ ਕਿਆਮਤ ਗੇ ਦਿਲਾਂ ਨੇ ਬਿਗਰਤਾ ਤਾ ਉਹ ਕਿਹੜੀ ਹੈ ਸੈਨਬ ਜਿਹੜੀ ਵੀਰ ਤੂੰ ਵੱਧ ਕੇ ਮੇਰੇ ਹੁਕਮ ਦੀ ਨਾਂ ਫਰਮਾਨੇ ਅਲੀ ਦੀ ਅਲੀ ਧੀ ਅੱਬਾਸ ਦੀ ਅੱਬਾਸ ਭੈਣ ਫਿਰਾ ਮਰਾ ਕੇ ਪੁੱਤਰ ਕੁਹਾ ਕੇ ਵੀਰ ਦੀ ਮੌਤ ਦੀਆਂ ਕੜੀਆਂ ਪਾ ਕੇ ਸ਼ਾਮ ਤੁਰ ਪਈ ਜਿਹੜਾ ਸ਼ਾਮ ਦੇ ਬਾਹਰੋਂ ਆਈਏ ਯਜ਼ੀਦ ਦਾ ਸਿਪਾਹੀ ਆਇਆ ਸੱਜਾਦ ਪੁੱਤੀਆਂ ਨੂੰ ਆਹੇ ਮਾਮਲਾ ਤੋਂ ਲੈ ਕੇ ਬਾਜ਼ਾਰ 'ਚੋਂ ਲੰਘ ਕੇ ਮੇਰੇ ਦਰਬਾਰ 'ਚ ਆਉਣ ਸਰਕਾਰੇ ਸੱਜਾਦ ਦੀ ਰੱਤ ਵੱਧ ਗਈ ਮੇਰੀ ਸੈਨ ਸਰਕਾਰੇ ਫਿਜ਼ਾ ਦੇ ਕੇ ਆਦੀ ਹੈ ਸੱਜਾਦ ਥੱਕ ਪਿਆ ਉਸੇ ਸਵਾਰ ਥੀ ਵੰਜ ਮਹਾਰਾ ਮੈਂ ਆਪ ਛਿੱਕਦੀ ਹਾਂ ਮੈਂ ਤਾਂ ਇਸੇ ਡੀਂ ਦੀ ਖਾਤਰ ਜ਼ਿੰਦਗੀਆਂ ਮੰਗਦੀ ਰਹੀ ਹਾਂ ਇਹ ਉਹ ਮੇਰੀ ਸੈਣ ਹੈ ਜੈ ਪਾਕ ਬੀਬੀ ਸਰਕਾਰ ਜ਼ੈਨਬ ਆਲੀਆ ਦੀ ਕਬਰ 'ਤੇ 35 ਸਾਲ ਨੌਕਰੀ ਕੀਤੀ ਹੈ ਇਹਨੇ ਰਾਹ ਬਣਾ ਛੋੜਿਆ ਹੈ ਆਦਸ ਦਾਦੀ ਥੱਕਿਆ ਨਹੀਂ ਇਹ ਖਤ ਪੜ ਮੇਰੀ ਸੈਣ ਨੇ ਖਤ ਪੜਿਆ ਬਤੂਲ ਦੀ ਦੀਦ ਮਾਮਲ ਨਾਲ ਮੱਥਾ ਲਾ ਕੇ ਆਦੀ ਲੈ ਆ ਤੇਰੇ ਟੁਰਨ ਦੇ ਮੌਸਮ ਆ ਗਏ ਅਲੀ ਦੀ ਦੀ ਆਦੀਏ ਦਾਦੀ ਅੰਮਾ ਸਜਾਦ ਨੂੰ ਆਖ ਉੱਠ ਪੈ ਲਾ ਮੈਂ ਲਾਂਦੀ ਹਾਂ ਇਮਾਮ ਨੇ ਹੁਕਮ ਦਿੱਤਾ ਉੱਠਾਂ ਗੋਡੀਆਂ ਲਾਈਆਂ ਨੇ ਆਪੇ ਦੀ ਕੋਈ ਗੱਲ ਕੀਤੀ ਹੈ ਮੇਰੀ ਸੈਣ ਦੀ ਆਵਾਜ਼ ਨੇ ਸਜਾਦ ਬੇਸ਼ੱਕ ਤੂੰ ਇਮਾਮ ਹੈ ਲੇਕਿਨ ਮੈਂ ਉਹ ਜ਼ੈਨਬਾਂ ਜਾਂ ਚਾਰ ਇਮਾਮ ਛੋਰੀ 'ਚ ਖਡਾਏ ਨੇ ਮੇਰਾ ਲਾਲ ਡਸਾ ਇਹਨਾਂ ਹਵਾਨਾ ਕਿਹੜੀ ਗੱਲ ਕੀਤੀ ਹੈ ਸਰਕਾਰੇ ਸੱਜਾਦ ਦੀ ਆਵਾਜ਼ ਪੁੱਠੀ ਅੰਮਾ ਹਵਾਨ ਪਿਆ ਨੇ ਯਾਰ ਹੌਲੇ ਹੌਲੇ ਗੋਡੀਆਂ ਲਾਵਿਆ ਹੈ ਜ਼ੈਨਬ ਡਾਢੀ ਥੱਕ ਗਈ ਹੈ ਅਲੀ ਦੀ ਧੀ ਮਾਮਲ ਤੂੰ ਲੱਥੀ ਏ ਸਰਕਾਰ ਸੱਜਾ ਦੀ ਰੱਤ ਵੱਧ ਗਈ ਹੈ ਮੇਰੀ ਸੈਰ ਦੀ ਆਵਾਜ਼ ਆਉਂਦੀ ਹੈ ਸੱਜਾ ਤੁਰਨਾ ਮੈਂ ਰੱਤ ਤੂੰ ਪਿਆਰੋਂਦਾ ਏ ਸਰਕਾਰ ਸੱਜਾ ਪੁੱਫੀ ਦੇ ਮਾਤ ਬੋ ਕਸੇ ਦਾਤਾ ਜਿਹੜਾ ਮੁੱਕ ਗਿਆ ਪਾਂਦੇ ਉਹ ਸੌਖਾ ਤੇ ਹੁਣੇ ਔਖੀ ਮੰਜ਼ਲ ਆ ਗਈ ਤੇਰੀ ਪਾਕ ਚਾਦਰ ਤੇਰੇ ਸਰ ਤੇ ਨਹੀਂ ਆ ਗੈਰਤ ਜਿਗਾਰ ਤੂੰ ਖਾ ਗਈ ਤੇ ਅਕਸ਼ਾਦ ਤੇ ਤੂੰ ਜ਼ੈਨਬ ਹੈ ਤੇ ਤਾਈਂ ਅੱਖ ਮੇਰੀ ਰੰਗ ਬਦਲਾ ਗਈ ਤਾਰੀਖ ਦੇ ਵਿੱਚ ਆ ਲਫ਼ਜ਼ ਵੈਸਣ ਵਿੱਚ ਸ਼ਾਮ ਦੇ ਆਉਣ ਦੀ ਮਾ ਗਈ ਮੇਰੀ ਸੈਣ ਦਾ ਕਾਫਲਾ ਬਾਜ਼ਾਰ ਜਾਏ ਇਹਨਾਂ ਦੀਆਂ ਨੌਕਰਾਣੀਆਂ ਜਾ ਕੇ ਇਹਦਾ ਬਾਜ਼ਾਰ 'ਚ ਕਹਿੰਦੀ ਹੈ ਇਹਨੇ ਤੈਂ ਕਹਿੰਦੀਆਂ ਦਾ ਤਮਾਸ਼ਾ ਨਹੀਂ ਵੇਖਣਾ ਇਹਦਾ ਬਾਅਦ ਦੇ ਕਦੇ ਮੇਰੇ ਮੁਰਸ਼ਦ ਹੁਸੈਨ ਦਾ ਹੁਕਮ ਹੈ ਸ਼ਰੀਫ ਲੋਕ ਕੈਦੀਆਂ ਦਾ ਤਮਾਸ਼ਾ ਨਹੀਂ ਦੇਦੇ ਹਾਂ ਹਿੰਦਾ ਬਾਜ਼ਾਰ 'ਚ ਇੱਕ ਐਸਾ ਕੈਦੀ ਆਇਆ ਜਿਹਦੇ ਹੱਥਾਂ ਵਿੱਚ ਹੱਥਕੜੀਆਂ ਪੈਰਾਂ 'ਚ ਬੇੜੀਆਂ ਟੁਰਦਾ ਐਵੇਂ ਜਿਵੇਂ 80 ਸਾਲ ਦੇ ਜ਼ਈਫ ਟੁਰਦੇ ਆਦੀ ਕੋਈ ਵੱਡਾ ਕਸੂਰ ਕਿੱਸਾ ਉੱਥੋਂ ਆਦੀ ਇਹ ਨਹੀਂ ਉਹਦੇ ਨਾਲ ਛੋਟਾ ਜਿਹਾ ਕੈਦੀ ਹੈ ਜਿਹੜਾ ਵੱਡਾ ਕੈਦੀ ਕੰਨ ਛੁੱਦੀ ਕਰਦਾ ਛੋਟਾ ਕੈਦੀ ਰੋ ਕਹਿੰਦਾ ਬਾਬਾ ਮੇਰੀਆਂ ਤਲੀਆਂ ਪਠੀਂ 'ਚ ਗਈਆਂ ਮੈਂ ਸਦਕੇ ਜਾਂ ਨਾਲੇ ਅੱਲਾ ਜਾਣੇ ਉਹਨੂੰ ਕਿਹੜੀ ਬਿਮਾਰੀ ਲੱਗੀ ਹੈ ਆਦੀ ਹੁਣ ਮੈਂ ਵਹਿੰਦੀ ਹਾਂ ਧੀ ਨੂੰ ਨਾਲ ਲਿਆ ਬਾਜ਼ਾਰ 'ਚ ਆਈਏ ਕਿਆ ਜਿੱਥੇ ਸਾਂਘਾਂ ਪੀਆਂ ਗੁਜ਼ਰਦੀਆਂ ਇੱਕ ਸਾਂਘ ਆਈਏ ਜਾਂਦੇ ਮੱਥੇ 'ਤੇ ਮੈਂ ਰਾਬ ਡੇਕ ਕਹਿ ਦੀਏ ਕੁੱਸਣ ਦੇ ਢਾਹ ਦਾ ਨਾਂ ਇੱਕ ਹੋਰ ਸਾਂਘ ਆਈਏ ਜਾਂਦੇ ਨਾਲ ਸਿਹਰੇ ਬੱਦੇ ਆਦੀ ਅਗਰ ਕੋਈ ਫੈਣ ਆਈ ਤਾਂ ਮਰ ਗਈ ਉਹ ਸੀ ਇੱਕ ਹੋਰ ਸਾਂਘ ਆਈਏ ਜਾਂਦੇ ਛੋਟਾ ਜਿਹਾ ਸਰ ਸਵਾਰ ਹੈ ਹਿੰਦਾ ਤੋਂ ਪਹਿਲੇ ਹਿੰਦਾ ਦੀ ਦੀ ਰਮਲਾ ਮਾਦ ਮਾਤ ਬੋ ਕਹਿੰਦੀ ਹੈ ਮਾਂ ਦੁਆ ਮੰਗ ਮੇਰੇ ਬਾਬੇ ਦੀ ਵਿਆਹੀ ਗਰਕ ਥੀ ਜਾਵੇ ਰਮਲਾ ਇਹ ਜਿਹਾ ਗਾਲੀ ਕਿਉਂ ਵੀ ਕਰਦੀ ਹੈ ਮਾਂ ਦੇ ਮਹੱਤਵੋ ਸਾਲ ਦੇ ਪਾਸੇ ਡੇ ਕੇ ਆਦੀ ਮਾਏ ਦੇ ਚਿਹਰੇ ਤੂੰ ਮੈਨੂੰ ਇੰਜ ਲੱਗਦਾ ਹੈ ਤੇ ਜਿਵੇਂ ਸਾਗ ਉੱਤੇ ਮਾਤਾ ਬੇ ਸਨਿਓਦਾ ਖੋਲ ਛੇ ਮਾਦਾ ਦੇਖਾ ਜੰਗ ਦਾ ਕਿਆ ਸਬਾਬੇ ਆਦੀਏ ਮੈਂ ਪੁੱਛਿਆਈ ਨਾਮ ਤੇ ਜ਼ਾਤਿਓਂ ਦੀ ਤੇ ਮੈਂ ਕੁੜਿੱਤਾ ਸੁਜਾਬ ਜਵਾਬੇ ਸਾਗ ਤੂੰ ਬਾਅਦ ਆਈਏ ਮੈਂ ਛੋਟਾ ਵੀਰ ਸਕੀਨਾ ਦਾ ਮੇਰੀ ਮਾਂ ਦਾ ਨਾਮ ਰਬਾਬੇ ਸਾਂਘਾਂ ਮੁਕੀਆਂ 24 ਸਾਲ ਦਾ ਜਈ ਪਏ ਆਦੀ ਮੈਂ ਭੁੱਲਦੀ ਨਹੀਂ ਤੂੰ ਸੱਜਾਦ ਤੇ ਨਹੀਂ ਸਹੀ ਦੀਵਾਦ ਨਹੀਂ ਮੈਂ ਸੱਜਾਦ ਮੈਂ ਇਕੱਲਾ ਬਾਜ਼ਾਰ 'ਚ ਨਹੀਂ ਆਇਆ ਮੇਰੀਆਂ ਪੁੱਠੀਆਂ ਮੇਰੇ ਨਾਲ
ਅਦੀ ਐਡਾ ਸਾਹ ਵੱਡੀ ਪੀ ਕੇ ਤਾਈ ਅਦੀ ਜਿਹੜੀ ਜ਼ਾਇਫਾ ਉਹਦੀ ਕੰਨ 'ਤੇ ਮੱਥਾ ਲਾ ਕੇ ਪੀ ਜਾਂਦੀ ਹੈ। ਸਿਰ ਤੂੰ ਚਾਦਰ ਲਾਈ ਬਤੂਲ ਦੀ ਧੀ ਦੇ ਮੱਥਾ ਮਾਰ ਕੇ ਵਾਦ ਦੇ ਕੇ ਅਦੇ ਬੀਬੀ ਤੇਰੇ ਠਾਰਾ ਫਿਰਾਏ ਤੇਰੇ ਠਾਰਾ ਵੀਰ ਕਿਨ ਗੇਨ ਮੇਰੀ ਸੈਡ ਦੀ ਵਾਦ ਆਉਂਦੀ ਹੈ ਮੈਡੇ ਮੱਕ ਗਏ ਜਟਾ ਸ਼ਾਮ ਗਰੀਬ ਆਇਆ ਗਈ ਤੇ ਮੇਰੀ ਚਾਦਰ ਲੁੱਟ ਲਈ ਆਇਓ ਮੁਸਲਮਾਨਾ ਥੀ ਜ਼ੈਨਬ ਬਾਜਰਦਾ ਗਈ ਸਹਿਣਾ ਦੀਏ ਜਟਾ ਗਾਦੀ ਜਨਿਆ ਖੋੜੇ ਤੂੰ ਤੇ ਸਾਦਾਤ ਤੇ ਗੁਰਬਤ ਚਾ ਗਈ ਤੇ ਤਾਂ ਪਿੰਨ ਚਾਦਰ ਕਰਾਰ ਦੀਦੀ ਅੱਜ ਵਿੱਚ ਬਾਜ਼ਾਰ ਦੇ